बहुत बहुत धन्यवाद, बहुत बहुत मेहरबानी। मार्क फेडे सीनियर अधिकारी, मार्क फेडे कर्ता तरता डिसीजन मेकर टीम सारी बैठी है, मैं इन्होंने बहुत बहुत बधाई दिना। तो जिन्हें भी गिनती दे विच तुसी इत्थे पहुंचे हो तुहाडा भी बहुत बहुत धन्यवाद। तुसी इत्थे निक्के सदे ते पहुंचे हो। सब तो पहला सारे सत श्री अकाल, नमस्कार, वाहिगुरू जी का खालसा, वाहिगुरू जी की फतह। इस पवन का मेरा यह पता नहीं किन्नवा गेड़ा है, जदों भी इत्थे आउणा तां खुशी इस गल दी हुंदी है कि अज होर कई चुल्हिआं दे विच जिहड़ी अग है वह बुझण नहीं दित्ती जाऊगी। सरकारी नौकरियां दित्तियां जाणगियां, नियुक्ति पत्र वंडे जाणगे। जदों भी इत्थे आउणा तां इस गल दी खुशी हुंदी है कि बहुत सारे नौजवान मुंडे कुड़ियां साडे पंजाब दी सरकार दे परिवार का हिस्सा बनन जा रहे हैं। अज तुसी परिवार का हिस्सा बनन जा रहे हो, मैं तुहानू बहुत बहुत मुबारकबाद दिंदा। जिथों तक मार्कफेड का संबंध है, असी बहुत क्लोजली मार्कफेड नू वाच करके ते मार्कफेड च किन्नियां संभावनावां ने उन्हां ते काम कर रहे हैं। आम तौर ते जिहड़े रवायती पॉलिटिशन ने ओह एक रवाज जिहा बन गया सी कि सरकार वल्लों उन्हां नू दिवाली वेले आईपॉड आईपैड आईफोन जां होर महंगे महंगे गिफ्ट दित्ते जांदे सी, पर असी इस बार एक नवी पिरत पाई है कि मार्कफेड की पूरी टोकरी पैक करके उन्होंने घर भेजी है, जिहदे च मस्टर्ड ऑयल भी है, सोयाबीन ऑयल भी है, हनी कोटड कॉर्नफ्लैक्स ने, सरों के साग का पैक है, लीची अचार हनी। सो असी भेजा तो कई ने यह कहा जी दोबारा भेज दो सानू एक होर, सानू बहुत वधिया लग्या है क्योंकि मार्कफेड एक बहुत वड्डा अदारा है जिहदे कोल बहुत सारे प्रोडक्ट ने ऐसे जिहड़े पूरी दुनिया जा सकते ने। पठानकोट तो मिठी लीची है नहीं किते, जे प्रोसैसिंग की जाए तो लीची साड़ी पूरी दुनिया जा सकती है। किन्नू साढ़े कोल है, प्रोसैस करिए तो किन्नू जिहड़ा बहुत वड्डी मार्केट बन सकती। गुड़ साडा गुड़ जिहड़ा वो पूरी दुनिया च फेमस है, जिहनू असी प्रोसैस करिए तो गुड़ बहुत वड्डा एक प्रोडक्ट है। आलू टमैटो गुआवा हुशियारपुर वर्गे अंब है नहीं किते मिठे, तो साडे कुदरत ने सानू बहुत नेमतां दित्तियां ने। बजाय इससे कि असी खराब करिए फूड प्रोसैसिंग इंडस्ट्री नूं असीं प्रमोट कर रहे हैं। मैं हुणे जाके आया हैदराबाद चेन्नई, तो बहुत सारे फूड प्रोसैसिंग नाल रिलेटड इंडस्ट्रियलिस्ट मिले, तो उन्होंने जदों असीं दस्या तो वह हैरान रह गए। असीं कहा जी हर किस्म का मौसम है उत्थे, जिहड़े मर्जी बीज बीज लो उग जांदे ने, मेहनती लोग ने, और दिल्ली तो 200 किलोमीटर की दूरी है, 3 घंटे का 3.5 घंटे का राह है। इंटरनेशनल एयरपोर्ट ने 2-4 डोमैसटिक ने। सो उन्होंने साढ़े नाले वादा किया कि असी फूड प्रोसैसिंग ते खेती दे सैक्टर च असी आवांगे। पंजाब जिहड़ा भारत दे विच जिन्ने भी ट्रैक्टर पैदा हुंदे ने, ट्रैक्टर बनाए जाते हैं, मैनुफैक्चर किए जाते हैं, 80% पंजाब बनते हैं। स्वराज है साढ़े को, सोनालिका है, होर भी बहुत सारे ट्रैक्टर कंपनियां इंटरस्टड ने। एक होर प्राप्ति दसद मैं खुशी होंगी है कि 9.25 महीनों की सरकार है,
ਹੁਣ ਤੱਕ 30,000 ਕਰੋੜ ਰੁਪਏ ਦਾ ਇਨਵੈਸਟਮੈਂਟ ਪੰਜਾਬ ਦੇ ਵਿੱਚ ਆ ਚੁੱਕੀ ਹੈ, ਜਿਹਦੇ ਵਿੱਚ ਟਾਟਾ ਸਟੀਲ ਹੈ, ਸਨਾਤਨ ਟੈਕਸਟਾਈਲ ਹੈ, ਬਰਵਿਊ ਕੰਪਨੀ ਹੈ ਜਿਹੜੀ ਪਰਾਲੀ ਤੋਂ ਬਾਇਓਗੈਸ ਬਣਾਉਂਦੀ ਹੈ, ਫਰੈਡਨਬਰਗ ਹੈ ਇਹ ਵੀ ਜਰਮਨੀ ਦੀ ਕੰਪਨੀ ਹੈ, ਬਾਈਸਾਈਕਲ ਤਾਂ ਸਾਡੇ ਕੋਲ ਪਹਿਲਾਂ ਹੀ ਹੈਗੇ ਸੀ, ਉਹਦੇ 'ਚ ਤਾਂ ਅਸੀਂ ਟੌਪ ਹਾਂ, ਹੀਰੋ ਅਤੇ A1। ਸੋ ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਇਸ ਤਰ੍ਹਾਂ ਦੀ ਇੰਡਸਟਰੀ, ਚਾਹੇ ਉਹ ਮੈਨੂਫੈਕਚਰ ਕਰ ਰਹੇ ਇੱਥੇ, ਚਾਹੇ ਉਹ ਇੱਥੇ ਆਪਣੀ ਫੈਕਟਰੀ ਲਾਵੇ, ਚਾਹੇ ਉਹ ਇਹਨੂੰ ਆਪਣਾ ਹੈੱਡ ਆਫਿਸ ਬਣਾਵੇ, ਇੱਕ ਵਾਰੀ ਆਓ, ਮਾਹੌਲ ਅਸੀਂ ਦੇਵਾਂਗੇ ਉਹਨਾਂ ਨੂੰ। ਅਸੀਂ ਦੱਸਤਾ ਉਹਨਾਂ ਨੂੰ ਕਿ ਉਹ ਪਹਿਲਾਂ ਵਾਲਾ ਮਾਹੌਲ ਨਹੀਂ ਰਿਹਾ ਉੱਥੇ, ਹੁਣ ਪਹਿਲਾਂ ਵੀ ਉਦਯੋਗਪਤੀ ਇੰਡਸਟਰੀਸਟ ਆਉਂਦੇ ਸੀ, ਪਰ ਉਹ ਇੱਕ ਪਰਿਵਾਰ ਨਾਲ MOU ਕਰਦੇ ਸੀ, ਇੱਕ ਫੈਮਿਲੀ ਨਾਲ, ਕਿ ਜੇ ਮੇਰਾ ਕਿੰਨਾ ਹਿੱਸਾ ਹੈ। ਹੁਣ ਉਹ ਹਿੱਸੇਦਾਰੀਆਂ ਬੰਦ ਹੋ ਗਈਆਂ, ਹੁਣ ਜਿਹੜਾ ਵੀ ਇੰਡਸਟਰੀਅਲਿਸਟ ਆਉਂਦਾ ਉਹ ਸਰਕਾਰ ਨਾਲ ਅਤੇ 3 ਕਰੋੜ ਪੰਜਾਬੀਆਂ ਨਾਲ MOU ਸਾਈਨ ਕਰਦਾ ਕਿ ਅਸੀਂ ਇਕੱਠੇ ਮਿਲ ਕੇ ਕੰਮ ਕਰਾਂਗੇ। ਸੋ ਬਹੁਤ ਖੁਸ਼ੀ ਹੈ, ਸਾਡੇ ਵਿਦੇਸ਼ਾਂ 'ਚ ਵੀ ਸਾਡੀ ਗੱਲ ਚੱਲ ਰਹੀ ਹੈ, ਵੇਰਕਾ ਮਾਰਕਫੈਡ ਨੂੰ ਲੈ ਕੇ, ਸੋਹਣਾ ਬਨਸਪਤੀ ਜਿਹੜਾ ਸੋਹਣਾ ਬ੍ਰੈਂਡ ਹੈ ਉਹਦਾ, ਕਿ ਅਸੀਂ ਉੱਥੇ ਵੀ, ਕਿਉਂਕਿ ਪੰਜਾਬੀ ਤਾਂ ਪੂਰੀ ਦੁਨੀਆ 'ਚ ਨੇ, ਔਰ ਪੰਜਾਬੀਆਂ ਨੂੰ ਜੇ ਪੰਜਾਬ ਤੋਂ ਮਿਲਿਆ ਬਣਿਆ ਹੋਇਆ ਗੋੜਾ ਆ ਜੇ, ਪੰਜਾਬੀਆਂ ਕੋਲ ਜੇ ਪੰਜਾਬ ਤੋਂ ਬਣੇ ਹੋਏ ਪਨੀਰ ਆ ਜੇ, ਪੰਜਾਬ ਖੀਰ ਆ ਜੇ, ਪਿੰਨੀਆਂ ਆ ਜਾਣ, ਪੰਜਾਬ ਦੇ ਬਣੇ ਹੋਏ ਸਾਰਾ ਕੁਛ ਪ੍ਰੋਡਕਟ ਆ ਜਾਣ, ਤਾਂ ਉਹ ਅੱਖਾਂ ਮੀਚ ਕੇ ਜਦੋਂ ਸਟੋਰ 'ਤੇ ਜਾਣਗੇ ਅੱਖਾਂ ਮੀਚ ਕੇ ਉਹ ਆਪਣੀ ਟੋਕਰੀ ਦੇ ਵਿੱਚ ਰੱਖ ਲੈਣਗੇ ਕਿ ਪੇਕਿਆਂ ਤੋਂ ਆਈ ਹੋਈ ਹੈ, ਇਹ ਉੱਧਰਲੇ ਪਾਸੇ ਵਾਲਾ ਸਮਾਨ ਹੈ, ਇਹ ਵਧੀਆ ਹੀ ਹੈ। ਬਾਕੀ ਰਹੀ ਸਰਕਾਰੀ ਨੌਕਰੀਆਂ ਦੀ ਗੱਲ, ਅਸੀਂ ਰਸਤਾ ਕਲੀਅਰ ਕਰ ਕਰਕੇ ਨੌਕਰੀਆਂ ਦੇਈ ਜਾਂਦੇ ਹਾਂ, ਕਿਉਂਕਿ ਰਸਤਾ ਕਿੱਥੋਂ ਕਲੀਅਰ ਕਰਨਾ, ਬਹੁਤ ਸਾਰੀਆਂ ਹਾਈ ਕੋਰਟ ਦੇ ਵਿੱਚ ਰਿੱਟਾਂ ਪਈਆਂ ਹੋਈਆਂ ਨੇ, ਸਟੇਅ ਮਿਲੀ ਹੋਈ ਹੈ, ਕਦੇ ਕਿਸੇ ਹੋਰ ਫੈਸਲੇ ਦਾ ਹਵਾਲਾ ਦਿੱਤਾ ਜਾਂਦਾ। ਸੋ ਅੱਜ ਵਾਲੇ ਮਿਲਾ ਕੇ 21,404 ਜਿਹੜੀਆਂ ਟੋਟਲ ਨੌਕਰੀਆਂ ਹੋ ਗਈਆਂ ਇਸ ਸਰਕਾਰ 'ਚ, 21,404 ਨਿਯੁਕਤੀ ਪੱਤਰ ਦੇ ਚੁੱਕੇ ਹਾਂ, ਤੁਹਾਨੂੰ ਅੱਜ ਨਿਯੁਕਤੀ ਪੱਤਰ ਦੇ ਦਾਂਗੇ, ਤੁਸੀਂ ਕੱਲ੍ਹ ਤੋਂ ਕੰਮ 'ਤੇ ਲੱਗ ਜਾਓਗੇ। ਸੋ ਜੇ ਇੱਥੇ ਹੀ ਕੰਮ ਮਿਲ ਜੇ, ਪਰਿਵਾਰ 'ਚ ਬਹਿ ਕੇ ਰੋਟੀ ਖਾਈਏ, ਪਰਿਵਾਰ 'ਚ ਆਈਏ ਜਾਈਏ, ਖੁਸ਼ੀਆਂ ਮਨਾਈਏ, ਤਿਉਹਾਰਾਂ 'ਚ ਪਰਿਵਾਰ ਹੋਵੇ, ਦੁੱਖ ਸੁੱਖ 'ਚ ਪਰਿਵਾਰਾਂ ਨਾਲ ਬੈਠੀਏ, ਤਾਂ ਉੱਥੇ ਵਾਲੀ ਵੱਧ ਕਮਾਈ ਵੀ ਛੋਟੀ ਲੱਗਣ ਲੱਗ ਜਾਂਦੀ ਹੈ, ਕਿਉਂਕਿ ਆਪਣਾ ਘਰ, ਆਪਣੀ ਬੋਲੀ, ਆਪਣਾ ਦੇਸ਼, ਆਪਣਾ ਮਾਹੌਲ, ਆਪਣੇ ਦੋਸਤ, ਆਪਣਾ ਪਰਿਵਾਰ, ਇਹਦੀ ਕੋਈ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਹੁੰਦੀ। ਗਏ ਨੇ ਬਾਹਰ ਬਹੁਤ ਸਾਰੇ ਸਾਡੇ ਭਰਾ, ਇਹਨਾਂ ਰਹੀ ਕਾਮਯਾਬੀ ਹੋਏ ਨੇ ਬਹੁਤ ਜ਼ਿਆਦਾ, ਪਰ ਮਨ ਉਹਨਾਂ ਦਾ ਇੱਥੇ ਹੀ ਹੈ। ਉਹ ਹਰੇਕ ਦਿਵਾਲੀ 'ਤੇ, ਉਹ ਵਿਸਾਖੀ 'ਤੇ, ਉਹ ਲੋਹੜੀ 'ਤੇ, ਉਹ ਜਿਵੇਂ ਹੁਣ ਸਭਾ ਹੈ ਸ਼ਹੀਦ ਆਪਣੇ ਛੋਟੇ ਸਾਹਿਬਜ਼ਾਦਿਆਂ ਦੀ, ਫਤਿਹਗੜ੍ਹ ਸਾਹਿਬ ਵੀ ਆਉਂਦੇ ਮੱਥਾ ਟੇਕਣ, ਦਰਬਾਰ ਸਾਹਿਬ ਜਦੋਂ ਮੌਕਾ ਮਿਲਦਾ ਮੱਥਾ ਟੇਕਣ। ਸੋ ਉਹਨਾਂ ਦਾ ਮਨ ਇੱਥੇ ਹੈ, ਅਤੇ ਉਹ ਮੈਨੂੰ ਹਰ ਰੋਜ਼ ਬਹੁਤ ਸਾਰੇ ਫੋਨ ਆਉਂਦੇ ਨੇ ਕਿ ਅਸੀਂ ਹੁਣ ਪੰਜਾਬ ਲਈ ਕੁਛ ਕਰਨਾ ਚਾਹੁੰਦੇ ਹਾਂ। ਪਹਿਲਾਂ ਸਾਨੂੰ ਯਕੀਨ ਨਹੀਂ ਸੀਗਾ, ਪਹਿਲਾਂ ਸਾਨੂੰ ਇਹ ਸੀਗਾ ਪੈਸੇ ਤਾਂ ਦੇ ਦਾਂਗੇ ਪਰ ਜਾਣੇ ਨਹੀਂ ਕਿਤੇ, ਕਿਸੇ ਹੋਰ ਪਾਸੇ ਚਲੇ ਜਾਣਗੇ। ਹੁਣ ਸਾਨੂੰ ਥੋੜ੍ਹਾ ਜਿਹਾ ਯਕੀਨ ਬਣਿਆ ਕਿ ਪੈਸੇ ਜਿੱਥੇ ਅਸੀਂ ਚਾਹਾਂਗੇ ਉੱਥੇ ਲਾਵਾਂਗੇ। ਅਸੀਂ ਸਮਾਰਟ ਸਕੂਲਾਂ 'ਤੇ ਲੱਗੇ ਹਾਂ, ਕੱਲ੍ਹ ਨੂੰ 24 ਤਰੀਕ ਹੈ, ਕੱਲ੍ਹ ਨੂੰ ਸਾਰੇ ਪੰਜਾਬ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਸਰਕਾਰੀ ਸਕੂਲਾਂ 'ਚ ਵੀ ਪੇਰੈਂਟ ਟੀਚਰ ਮੀਟਿੰਗ ਹੋ ਰਹੀ ਹੈ, ਨਹੀਂ ਸਰਕਾਰੀ ਸਕੂਲਾਂ 'ਚ ਨਹੀਂ ਕਰਦਾ, ਪੇਰੈਂਟ ਟੀਚਰ ਮੀਟਿੰਗ ਪ੍ਰਾਈਵੇਟ ਸਕੂਲਾਂ 'ਚ ਹੁੰਦੀ ਸੀ, ਅਸੀਂ ਸਰਕਾਰੀ 'ਚ ਕੱਲ੍ਹ ਨੂੰ ਸ਼ੁਰੂ ਕਰ ਰਹੇ ਹਾਂ, ਬਹੁਤ ਵੱਡੇ ਪੱਧਰ 'ਤੇ। ਜਿਹੜੇ ਮੁਲਾਜ਼ਮ ਨੇ ਸਰਕਾਰੀ, ਜਿਨ੍ਹਾਂ ਦੇ ਬੱਚੇ ਸਰਕਾਰ ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਨੂੰ 2 ਘੰਟਿਆਂ ਦੀ ਛੁੱਟੀ ਵੀ ਦਿੱਤੀ ਕਿ ਤੁਸੀਂ ਜ਼ਰੂਰ ਆਇਓ ਸਕੂਲ 'ਚ, ਸਕੂਲ 'ਚ ਆਓ, ਟੀਚਰ ਨਾਲ ਗੱਲ ਕਰੋ, ਟੀਚਰ ਦੱਸੂਗਾ ਕਿਹੜੇ ਸਬਜੈਕਟ 'ਚ ਕਮਜ਼ੋਰ ਹੈ, ਕਿਹੜੇ ਸਬਜੈਕਟ 'ਚ ਵਧੀਆ ਕਰ ਰਿਹਾ, ਉਹ ਕਿਵੇਂ ਬੈਲੈਂਸ ਕਰੀਏ। ਮਾਪੇ ਦੱਸਣਗੇ ਘਰ ਕਿੰਨੀ ਕੁ ਸਿਟਿੰਗ ਹੈ ਉਹਦੀ, ਕੀ ਕਰਦਾ, ਕਿੱਥੇ ਜਾਂਦਾ। ਸੋ ਬੱਚੇ 'ਤੇ ਜਦੋਂ ਮਾਪਿਆਂ 'ਤੇ ਟੀਚਰ ਦਾ ਆਪਸ 'ਚ ਸਹਿਯੋਗ ਹੋ ਗਿਆ ਤਾਂ ਬੱਚੇ ਨੂੰ ਵੀ ਹੌਸਲਾ ਹੁੰਦਾ ਕਿ ਮੈਂ ਕੁਛ ਕਰਕੇ ਦਿਖਾਉਣਾ। ਮੇਰੇ ਮਾਪੇ ਮੇਰੇ ਟੀਚਰ ਤੋਂ ਉਮੀਦ ਕਰਦੇ ਨੇ, ਮੇਰੇ ਟੀਚਰ ਮੈਥੋਂ ਉਮੀਦ ਕਰਦੇ ਨੇ। ਸੋ ਕੱਲ੍ਹ ਨੂੰ ਪੇਰੈਂਟ ਟੀਚਰ ਮੀਟਿੰਗ ਕਰ ਰਹੇ ਹਾਂ, ਮਾਪਿਆਂ ਅਤੇ ਅਧਿਆਪਕਾਂ ਦੀ ਮਿਲਣੀ ਕਰ ਰਹੇ ਹਾਂ,
ਤਾਂ ਕਿ ਇਹ ਚੱਲਦਾ ਰਹੇ ਸਿਲਸਿਲਾ ਕਿ ਸਾਡਾ ਬੱਚਾ ਅੱਛੇ ਹੱਥਾਂ 'ਚ ਹੈ, ਅੱਛੇ ਟੀਚਰਾਂ ਕੋਲ ਹੈ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ, ਮਨੀਸ਼ ਸਿਸੋਦੀਆ ਜੀ ਨੇ ਸ਼ੁਰੂ ਕੀਤਾ ਸੀ। ਤੁਸੀਂ ਯਕੀਨ ਕਰਿਓ ਕਿ ਰਿਕਸ਼ੇ ਵਾਲਾ ਵੀ ਸਵਾਰੀਆਂ ਛੱਡ ਕੇ ਕਹਿੰਦਾ ਸੀ, ਕਹਿੰਦਾ ਮੈਂ ਆਪਦੇ ਬੱਚੇ ਦੇ ਸਕੂਲ 'ਚ ਜਾ ਕੇ ਆਉਣਾ ਅੱਜ ਮੈਂ। ਉਹ ਕਿੰਨੀ ਖੁਸ਼ੀ ਹੁੰਦੀ ਹੋਊ ਉਹਨੂੰ, ਕਿੰਨੀ ਖੁਸ਼ੀ ਹੁੰਦੀ ਹੋਊ ਉਹਨੂੰ ਜਦੋਂ ਉਹ ਆਪਣੇ ਬੱਚੇ ਨੂੰ ਹੋਰ ਇੰਟੈਲੀਜੈਂਟ ਬੱਚਿਆਂ ਦੇ ਨਾਲ ਦੇ ਬੈਂਚ 'ਤੇ ਬੈਠ ਬੈਠ ਕੇ ਪੜ੍ਹਦਾ ਦੇਖਦਾ ਹੋਊਗਾ, ਤਾਂ ਉਹਦੀ ਖੁਸ਼ੀ ਦਾ ਕੋਈ ਅੰਤ ਨਹੀਂ ਹੋਣਾ। ਸੋ ਉਹੀ ਇੱਥੇ ਚੀਜ਼ ਲਿਆਉਣੀ ਹੈ, 100 ਤੋਂ ਜ਼ਿਆਦਾ ਸਕੂਲ ਬਣਾ ਰਿਹਾ, ਸਕੂਲ ਆਫ ਐਮੀਨੈਂਸ, ਮਤਲਬ 9ਵੀਂ 10ਵੀਂ 11ਵੀਂ 12ਵੀਂ ਤੋਂ ਉਦੋਂ ਤੱਕ ਪਤਾ ਲੱਗ ਜਾਂਦਾ ਬੱਚਾ ਜਾਊਗਾ ਕਿੱਧਰ ਨੂੰ। ਜਿਸ ਖੇਡਾਂ ਵੱਲ ਜਾਣਾ ਚਾਹੁੰਦਾ ਉਹਨੂੰ ਸਕੂਲ ਆਫ ਐਮੀਨੈਂਸ ਦੇ ਵਿੱਚ ਖੇਡਾਂ ਵਾਲੇ ਪਾਸੇ ਲੈ ਕੇ ਜਾਵਾਂਗੇ, ਜੇ ਉਹ ਡਾਕਟਰ ਬਣਨਾ ਚਾਹੁੰਦਾ ਮੈਡੀਕਲ ਵਾਲੇ ਪਾਸੇ ਲੈ ਕੇ ਜਾਵਾਂਗੇ, ਜੇ ਉਹਦਾ ਆਈਟੀ ਵੱਲ ਇੰਟਰਸਟ ਹੈ ਤਾਂ ਉਹਨੂੰ ਆਈਟੀ ਵੱਲ ਲੈ ਕੇ ਜਾਵਾਂਗੇ, ਜੇ ਉਹਦਾ ਕਿਸੇ ਹੋਰ ਪ੍ਰੋਫੈਸ਼ਨ ਵੱਲ, ਫੈਸ਼ਨ ਡਿਜ਼ਾਇਨਿੰਗ, ਅੱਜ ਤਾਂ ਕੱਲ੍ਹ ਤਾਂ ਪੂਰੀ ਦੁਨੀਆ ਖੁੱਲ੍ਹ ਗਈ, ਜੇ ਉੱਧਰ ਲੈ ਕੇ ਜਾਣਾ ਚਾਹੁੰਦਾ ਤਾਂ ਉਹਨੂੰ ਉੱਧਰ ਲੈ ਕੇ ਜਾਵਾਂਗੇ, ਤਾਂ ਕਿ 11ਵੀਂ 12ਵੀਂ ਤੋਂ ਬਾਅਦ ਯੂਨੀਵਰਸਿਟੀਆਂ ਨੂੰ ਅਸੀਂ ਐਸੇ ਸਟੂਡੈਂਟ ਦੇਈਏ ਕਿ ਯੂਨੀਵਰਸਿਟੀਆਂ ਵੀ ਕਹਿਣ ਕਿ ਹਾਂ ਬੱਚੇ ਆਏ ਨੇ ਤਾਂ ਇਹਨਾਂ ਨੂੰ ਹੁਣ ਅੱਗੇ ਤਰਾਸ਼ਣਾ ਸਾਡਾ ਕੰਮ ਹੈ। ਮੈਂ ਯੂਨੀਵਰਸਿਟੀਆਂ 32 ਯੂਨੀਵਰਸਿਟੀਆਂ ਨੇ, ਪ੍ਰਾਈਵੇਟ ਅਤੇ ਸਰਕਾਰੀ, ਸਾਰਿਆਂ ਦੇ VCs ਨਾਲ ਮੈਂ ਮੀਟਿੰਗ ਕੀਤੀ ਹੈ। ਦੇਖੋ ਜਿਹੜਾ ਸੁਨਾਰ ਹੈ, ਸੁਨਾਰ ਜਿਹੜਾ ਉਹ ਸੋਨੇ ਦੇ ਬਹੁਤ ਵਧੀਆ ਗਹਿਣੇ ਬਣਾ ਲੈਂਦਾ, ਸੋਨੇ ਦੇ ਬਹੁਤ ਵਧੀਆ ਜੇਵਰ ਬਣਾ ਦਿੰਦਾ, ਫੂਕਾਂ ਮਾਰ ਮਾਰ ਕੇ ਸੋਨੇ ਨੂੰ ਢਾਲ ਕੇ ਸੋਨੇ ਦੇ ਬਹੁਤ ਵਧੀਆ ਗਹਿਣੇ ਬਣਾ ਲੈਂਦਾ, ਪਰ ਉਹ ਚਾਂਦੀ ਨੂੰ ਜਾਂ ਪਿੱਤਲ ਨੂੰ ਸੋਨਾ ਨਹੀਂ ਬਣਾ ਸਕਦਾ। ਜਿਹੜਾ ਉਹਦੇ ਕੋਲ ਆਉਣਾ ਚਾਹੀਦਾ, ਇਹਦਾ ਮਤਲਬ ਸੋਨਾ ਤਾਂ ਘੱਟੋ ਘੱਟ ਹੋਣਾ ਚਾਹੀਦਾ। ਸੋ ਜੇ ਅਸੀਂ ਸੋਨੇ ਦੇ ਰੂਪ 'ਚ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ, ਸਕਿੱਲ ਕਰਕੇ ਜਾਂ ਸਪੈਸ਼ਲਿਸਟ ਬਣਾ ਕੇ ਯੂਨੀਵਰਸਿਟੀਆਂ 'ਚ ਭੇਜੀਏ, ਤਾਂ ਯੂਨੀਵਰਸਿਟੀ ਉਹਨੂੰ ਸੋਨੇ ਤੋਂ ਉਹਨੂੰ ਫੂਕਾਂ ਮਾਰ ਕੇ ਐਸਾ ਤਰਾਸ਼ੂਗੀ ਕਿ ਉਹ ਜੋਬ ਸੀਕਰਸ ਨਹੀਂ ਰਹੂਗਾ, ਜੋਬ ਪ੍ਰੋਵਾਈਡਰ ਬਣ ਜੂਗਾ, ਉਹ ਨੌਕਰੀ ਤਲਾਸ਼ਣ ਵਾਲਾ ਨਹੀਂ, ਨੌਕਰੀ ਦੇਣ ਵਾਲਾ ਬਣ ਜੂਗਾ। ਇਸ ਤੋਂ ਪਹਿਲਾਂ ਕਦੇ ਪੰਜਾਬ ਬਾਰੇ ਇੱਦਾਂ ਸੋਚਿਆ ਨਹੀਂ ਗਿਆ, ਮੈਂ ਹੈਦਰਾਬਾਦ 'ਚ ਨਹੀਂ ਗਿਆ, ਉਹ ਕਹਿੰਦੇ ਸਾਡੇ ਕੋਲ ਤਾਂ ਆਇਆ ਹੀ ਨਹੀਂ ਕੋਈ ਜੀ ਪੰਜਾਬ ਵੱਲੋਂ, ਅਸੀਂ ਤਾਂ ਦਿੱਲੀ ਤੋਂ ਅੱਗੇ ਟੱਪੇ ਹੀ ਨਹੀਂ ਜੀ, ਉਹਨੂੰ ਪਤਾ ਹੀ ਨਹੀਂ ਕਿ ਪੰਜਾਬ 'ਚ ਕੀ ਸੰਭਾਵਨਾਵਾਂ ਨੇ, ਪੰਜਾਬੀ ਪੂਰੀ ਦੁਨੀਆ 'ਚ ਕਾਮਯਾਬ ਨੇ, ਪੰਜਾਬ 'ਚ ਫੇਲ ਨੇ। ਕਾਰਨ ਸਿਸਟਮ ਨਹੀਂ ਕੰਮ ਕਰਨ ਦਿੰਦਾ ਸੀ ਇੱਥੇ, ਅਸੀਂ ਸਿਸਟਮ ਬਿਲਕੁਲ ਫਰੀ ਕਰਤਾ, ਕਰਪਸ਼ਨ ਫਰੀ ਮਾਹੌਲ ਦੇਵਾਂਗੇ ਉਹਨਾਂ ਨੂੰ, ਬਿਜਲੀ ਵਾਲੇ ਪਾਸੇ ਮੈਂ ਐਤਕੀ ਸ਼ਿਕਾਇਤਾਂ ਨਹੀਂ ਆਈ, ਕੋਈ ਕੱਟ ਘਰੇ ਤਾਂ ਲੱਗਿਆ, ਬਿੱਲ ਜ਼ੀਰੋ ਆ ਗਏ ਖਾਸਿਆਂ ਨੂੰ ਆ ਗਏ, ਨਾ ਹੀ ਹੈ ਜੀ, ਨਾ ਹੀ ਖੇਤਾਂ 'ਚ ਝੋਨਾ ਲਾਉਣ ਵੇਲੇ ਕੋਈ ਕੱਟ ਤਾਂ ਲੱਗਿਆ, ਕੋਈ 8 ਘੰਟਿਆਂ ਦੀ ਪਾਬੰਦੀ ਵੀ ਨਹੀਂ ਰਹੀ, 15-15 ਘੰਟੇ ਮੋਟਰਾਂ ਚੱਲੀਆਂ ਨੇ, ਮੋਟਰਾਂ ਬੰਦ ਕਰਕੇ ਝੋਨਾ ਲਾਉਣਾ ਪਿਆ, ਨਾ ਹੀ ਫੈਕਟਰੀਆਂ ਨੂੰ ਕਿਹਾ ਗਿਆ ਵੀ ਹਫ਼ਤੇ 'ਚ 2 ਦਿਨ ਬੰਦ ਰੱਖਿਓ ਜੀ, ਸਾਡੇ ਕੋਲ ਬਿਜਲੀ ਨਹੀਂ ਹੈਗੀ, ਅਸੀਂ ਉੱਧਰ ਦੇਣੀ ਹੈ। ਕਾਰਨ ਕੀ ਹੈ? ਸੱਚੀ ਨੀਅਤ। 83% ਬਿਜਲੀ ਜ਼ਿਆਦਾ ਪੈਦਾ ਕੀਤੀ ਦੋਨੇ ਥਰਮ ਪਲਾਟਾਂ ਤੋਂ ਐਤਕੀ, 83%। ਸੋ ਬਿਜਲੀ ਦਾ ਸੰਬੰਧ ਇਕੱਲੇ ਇੰਡਸਟਰੀ ਨਾਲ ਜਾਂ ਖੇਤੀ ਨਾਲ ਜਾਂ ਘਰਾਂ ਨਾਲ ਨਹੀਂ, ਫਿਊਚਰ ਨਾਲ ਵੀ ਹੈ। ਕਿਸੇ ਬੱਚੇ ਨੇ ਕੰਪਿਊਟਰ 'ਤੇ ਕੋਈ ਆਈਡੀਆਜ਼ ਕ੍ਰੀਏਟ ਕਰਨੇ ਨੇ, ਸਟਾਰਟਅਪ ਕਰਨਾ, ਲਾਈਡੀਆ ਨਹੀਂ ਕੀ ਕਰ ਲੂਗਾ ਉਹ। ਸੋ ਅੱਜ ਕੱਲ੍ਹ ਪੂਰੀ ਦੁਨੀਆ ਖੁੱਲ੍ਹ ਗਈ, ਪਾਵਰ ਤੋਂ ਬਿਨਾਂ ਨਹੀਂ ਚੱਲ ਸਕਦਾ, ਸੋ ਆਪਾਂ ਪਾਵਰ ਪਲੱਸ ਹੋ ਗਏ। ਨੰਬਰ 2, 2015 ਤੋਂ ਪਛਵਾੜਾ ਦੇ ਵਿੱਚ, ਝਾਰਖੰਡ ਦੇ ਵਿੱਚ ਪੰਜਾਬ ਦੀ ਇੱਕ ਕੋਲੇ ਦੀ ਖਾਨ ਬੰਦ ਪਈ ਸੀ। ਕਿਉਂ ਬੰਦ ਪਈ ਸੀ? ਪਹਿਲਾਂ ਤਾਂ ਕੋਰਟਾਂ ਦੇ ਚੱਕਰ, ਫਿਰ ਆਪਦੇ ਚੱਕਰ ਕਿ ਚਲੋ ਛੱਡੋ ਬੰਦੀ ਰੱਖਦੇ ਹਾਂ, ਉੱਧਰੋਂ ਹਿੱਸਾ ਆਊਗਾ ਦੂਜੇ ਪਾਸਿਓਂ। ਅਸੀਂ ਉਹ ਕੋਲੇ ਦੀ ਜਿਹੜੀ ਮਾਈਨ ਹੈ ਉਹ ਚਲਾ ਲਈ, ਪਾਣੀ ਕੱਢਿਆ ਉਹ 'ਚੋਂ, ਪਹਿਲਾਂ ਤਾਂ ਸਤੰਬਰ 'ਚ ਪਾਣੀ ਕੱਢਣਾ ਸ਼ੁਰੂ ਹੋਇਆ, ਪਾਣੀ ਭਰ ਗਿਆ ਸੀ ਬਹੁਤ ਜ਼ਿਆਦਾ, ਫਿਰ ਅਕਤੂਬਰ 'ਚ ਉਹ ਤੋਂ ਪ੍ਰੋਡਕਸ਼ਨ ਸ਼ੁਰੂ ਹੋ ਗਈ। ਪਿਛਲੀ 16 ਦਸੰਬਰ ਨੂੰ ਪਹਿਲੀ ਟ੍ਰੇਨ ਕੋਲੇ ਦੀ ਭਰ ਕੇ ਰੋਪੜ ਵਾਲੇ ਥਰਮਲ ਪਲਾਂਟ 'ਚ ਵੜ ਗਈ। 70 ਲੱਖ ਮੀਟ੍ਰਿਕ ਟਨ ਕੋਲਾ ਅਸੀਂ ਉਹ 'ਚੋਂ ਇੱਕ ਸਾਲ 'ਚ ਕੱਢਾਂਗੇ, ਲਗਭਗ 25 ਲੱਖ ਮੀਟ੍ਰਿਕ ਟਨ 31 ਮਾਰਚ ਤੱਕ ਕੱਢਾਂਗੇ। ਹੁਣ ਤੁਹਾਨੂੰ ਉਹ ਖਬਰਾਂ ਨਹੀਂ ਸੁਣਨ ਨੂੰ ਮਿਲਣਗੀਆਂ ਵੀ ਪੰਜਾਬ 'ਚ ਛਾ ਸਕਦਾ ਹਨੇਰਾ, ਥਰਮਲ ਪਲਾਂਟ ਕੋਲ ਸਿਰਫ 1.5 ਦਿਨ ਦਾ ਕੋਲਾ, ਫਲਾਣੇ ਥਰਮ ਪਲਾਂਟ ਕੋਲ 1 ਦਿਨ ਦਾ ਕੋਲਾ ਬਚਿਆ, ਪੰਜਾਬ ਸਾ ਸਕਦਾ ਹਨੇਰਾ, ਉਹ ਨਹੀਂ ਖਬਰਾਂ ਮਿਲਣਗੀਆਂ। ਹੁਣ ਉਹ ਹਨੇਰੇ ਵਾਲੇ ਤਾਂ ਚਲੇ ਗਏ ਜਿਹਨਾਂ ਨੇ ਹਨੇਰਗਰਦੀ ਮਚਾ ਰੱਖੀ ਸੀ।
ਬਲਕਿ ਅਸੀਂ ਦੂਜੇ ਸਥਾਨ ਪਲਾਂਟਾਂ ਨੂੰ ਵੀ ਕੇਂਦਰ ਤੋਂ ਕਹੇ ਸੀ, ਦੂਜਿਆਂ ਨੂੰ ਵੀ ਦੇ ਦਿੰਦੇ ਹਾਂ ਸਸਤੀ, ਸਸਤਾ ਸਾਡੇ ਕੋਲ ਇੰਨਾ ਕੋਲ ਹੈ ਜਿਹੜੇ ਪੀਪੀ ਮੋਡ 'ਚ ਬਣਾਏ ਹੋਏ ਨੇ, ਅਸੀਂ ਉਹਨਾਂ ਨੂੰ ਸਸਤਾ ਦੇ ਦਿੰਦੇ ਹਾਂ, ਉਹਨਾਂ ਤੋਂ ਰੇਟ ਕਟਵਾ ਲਾਂਗੇ, ਅਸੀਂ ਰੇਟ ਕਰਾ ਲਾਂਗੇ, ਬਿਜਲੀ ਸਸਤੀ ਹੋ ਜੂਗੀ, ਸਸਤੀ ਹੋ ਜੂਗੀ, ਇੰਡਸਟਰੀਲਿਸਟ ਵੀ ਆਊਗਾ, ਸਾਰੇ ਆਉਣਗੇ, ਫਿਰ ਕੰਪੀਟੀਸ਼ਨ ਦੇ ਵਿੱਚ ਥੋੜ੍ਹਾ ਜਿਹਾ ਵੀ ਸਸਤਾ ਪੈ, ਇੱਕ ਦੋ ਪੈਸਿਆਂ ਨਾਲ ਫਰਕ ਪੈ ਜਾਂਦਾ। ਸੋ ਅਸੀਂ ਦਿਲੋਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ 'ਤੇ ਲੱਗੇ ਹੋਏ ਹਾਂ, ਥੋੜ੍ਹਾ ਜਿਹਾ ਟਾਈਮ ਚਾਹੀਦਾ, ਨੀਅਤ 'ਤੇ ਸਾਨੂੰ ਆਪਣੇ ਆਪ ਨੂੰ ਵੀ ਯਕੀਨ ਹੈ ਕਿ ਅਸੀਂ ਸੱਚੀ ਨੀਅਤ ਨਾਲ ਕੰਮ ਕਰ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਹਜ਼ਾਰਾਂ ਦੀ ਗਿਣਤੀ 'ਚ ਜਨਵਰੀ ਦੇ ਪਹਿਲੇ ਹਫ਼ਤੇ ਨਵੇਂ ਸਾਲ ਦਾ ਤੋਹਫ਼ਾ ਇੱਕ ਹੋਊਗਾ ਕਿ 3000 ਤੋਂ ਵੱਧ ਮਾਸਟਰ ਕੇਡਰ ਦੀਆਂ ਨੌਕਰੀਆਂ ਦੇ ਨਿਯੁਕਤੀ ਪੱਤਰ ਵੰਡੇ ਜਾਣਗੇ, 3000। ਸੋ ਮੈਂ ਥੋੜ੍ਹਾ ਜਿਹਾ ਇੱਕ ਬੇਨਤੀ ਮੈਂ ਹਰ ਵਾਰੀ ਕਰਦਾ ਹੁੰਦਾ ਕਿ ਥੋੜ੍ਹਾ ਜਿਹਾ ਪੇਸ਼ੈਂਸ ਰੱਖ ਲਓ, ਸਬਰ ਰੱਖ ਲਓ। ਮੈਨੂੰ ਇਹ ਵੀ ਪਤਾ ਹੈ ਕਿਉਂਕਿ ਮੈਂ ਜ਼ਮੀਨ ਨਾਲ ਜੁੜਿਆ ਹੋਇਆ, ਮੈਨੂੰ ਇਹ ਵੀ ਪਤਾ ਕਿ ਬਹੁਤ ਸਾਰੇ ਇਹੋ ਜਿਹੇ ਧਰਨਾਕਾਰੀ ਪ੍ਰਦਰਸ਼ਨਕਾਰੀ ਨੇ ਜਿਨ੍ਹਾਂ ਦਾ ਨਾਅਰੇ ਲਾਉਂਦੇ ਲਾਉਂਦੇ ਓਵਰ ਏਜ ਹੋ ਗਏ ਜੀ, 7-7 ਸਾਲ ਤੋਂ ਨਾਅਰੇ ਲੱਗ ਰਹੇ ਨੇ, ਧਰਨੇ ਚੱਲ ਰਹੇ ਨੇ। ਮੈਂ ਉਹਨਾਂ ਨੂੰ ਯਕੀਨ ਦਵਾਇਆ ਇੱਕ ਵਾਰੀ ਕੋਰਟ ਵਾਲਾ ਕਲੀਅਰ ਕਰਾ ਲਈਏ, ਅਸੀਂ ਨੌਕਰੀ ਦੇਣ ਦੀ ਉਮਰ ਵੀ ਵਧਾ ਦਾਂਗੇ, ਪਰ ਇਹ ਨਹੀਂ ਹੈਗਾ ਕਿ ਤੁਸੀਂ ਤੁਸੀਂ ਓਵਰੇਜ ਹੋ ਗਏ ਹੁਣ ਨੌਕਰੀਆਂ ਮਿਲਣ ਲੱਗ ਗਈ। ਸੋ ਜਿਨ੍ਹਾਂ ਨੇ ਇਹ ਸੰਘਰਸ਼ ਲੜੇ ਨੇ, ਅਤੇ ਸੋ ਸਾਡੇ ਵੱਲੋਂ ਪ੍ਰਾਈਵੇਟ ਸੈਕਟਰ, ਸਰਕਾਰੀ ਸੈਕਟਰ, ਅਸੀਂ ਕੋਈ ਇਹੋ ਜਿਹਾ ਸੈਕਟਰ ਛੱਡਣਾ ਨਹੀਂ ਜਿੱਥੋਂ ਪੰਜਾਬ ਨੂੰ ਪ੍ਰੋਫਿਟ ਨਾ ਆਉਂਦਾ ਹੋਵੇ, ਔਰ ਪ੍ਰੋਫਿਟ ਜਦੋਂ ਆ ਗਿਆ ਉਹ ਲੋਕਾਂ 'ਤੇ ਲੈਣਾ, ਬਿਜਲੀ ਦੇ ਰੂਪ 'ਚ, ਸੜਕਾਂ ਦੇ ਰੂਪ 'ਚ। ਹੁਣ ਤੁਸੀਂ ਦੇਖੋ ਟੋਲ ਪਲਾਜ਼ੇ ਬੰਦ ਕੀਤੇ, ਅਸੀਂ ਚਲੀ ਜਾਂਦੇ ਸੀ, ਆ ਜਾਓ ਜੀ ਕਹਿੰਦੇ ਸਾਨੂੰ 522 ਦਿਨ ਹੋਰ ਵਧਾ ਦਿਓ ਜੀ, ਕੀ ਗੱਲ ਜੀ, ਕਰੋਨਾ ਆ ਗਿਆ ਸੀ ਜੀ। ਮੈਂ ਕਰੋਨਾ ਸਾਰਿਆਂ 'ਤੇ ਆਇਆ ਸੀਗਾ, ਕਰੋਨਾ ਤਾਂ ਐਕਟ ਆਫ ਗੋਡ ਮੰਨਿਆ ਜਾਂਦਾ, ਤੁਹਾਡੇ ਗੱਲਾਂ 'ਤੇ ਆਇਆ ਸੀਗਾ, ਅੰਦੋਲਨ ਆ ਗਿਆ ਸੀ ਕਿਸਾਨ ਅੰਦੋਲਨ, ਮੈਂ ਕਿਹਾ ਸੈਂਟਰ ਨੇ ਬਣਾਏ ਸੀ ਕਾਨੂੰਨ, ਉਹਨਾਂ ਨਾਲ ਗੱਲ ਕਰੋ। ਪਰ ਤੁਹਾਡੀ ਮਿਆਦ ਪੁੱਗੀ, ਤੁਸੀਂ ਪਹਿਲਾਂ ਮਿਆਦ ਪੁੱਗਣ ਤੋਂ ਪਹਿਲਾਂ ਜਿੰਨੇ ਕੁਛ ਲਿਖਿਆ ਸੀ ਉਹ ਪੂਰਾ ਕੀਤਾ? ਨਹੀਂ ਕੀਤਾ। 8 ਕਰੋੜ ਦੀ ਸੜਕ ਸਰਕਾਰ ਨੇ ਬਣਾ ਕੇ ਦਿੱਤੀ, 15-16 ਸਾਲ ਦਾ ਐਗਰੀਮੈਂਟ ਕਰ ਲਿਆ, 15.5 ਸਾਲ, 7 ਕਰੋੜ ਇੱਕ ਸਾਲ ਦੀ ਇਨਕਮ ਹੈ, 8 ਕਰੋੜ ਦੀ ਸੜਕ ਉਹ ਵੀ ਸਰਕਾਰ ਨੇ ਬਣਾ ਕੇ ਦਿੱਤੀ, 110 ਕਰੋੜ ਇਕੱਠਾ ਕਰ ਲਈ, ਹਜੇ ਵੀ ਕਹਿੰਦੇ 522 ਹੋਰ ਦਿਓ, ਮਗਰ ਤੁਸੀਂ 522 ਦੇਣ ਮੰਗਦੇ ਹੋ, ਅਸੀਂ ਪਰਚਾ ਦੇਣ ਨੂੰ ਫਿਰਦੇ ਹਾਂ ਤੁਹਾਡੇ 'ਤੇ। ਤੁਸੀਂ ਪਬਲਿਕ ਮਨੀ ਨੂੰ ਤੁਸੀਂ ਮਿਸਯੂਜ ਕੀਤਾ, ਕੋਈ ਕਲੋਜ਼ ਪੂਰਾ ਨਹੀਂ ਕੀਤਾ, ਦਿੱਤਾ ਪਰਚਾ 420 ਦਾ, ਹੋਰ ਧਾਰਾਵਾਂ ਦਾ। ਹਾਂ, ਜੇ ਮੈਂ ਵੀ ਉਹਨਾਂ ਵਰਗਾ ਹੁੰਦਾ, ਮੈਂ ਵੀ ਪਹਿਲਾਂ ਵਾਲਾ ਵਰਗਾ ਹੁੰਦਾ, ਮੈਂ ਕੀ ਕਰਦਾ? ਮੈਂ ਕਹਿੰਦਾ ਠੀਕ ਹੈ, 522 300 ਦਿਨ ਮੇਰਾ, 222 ਤੁਹਾਡੇ, ਮੇਰੇ ਵਾਲਾ ਥੋੜ੍ਹਾ ਐਡਵਾਂਸ ਦੇ ਜਾਓ। ਉਹ ਕਹਿੰਦੇ ਜੀ ਫਿਰ 222 ਕਿਉਂ, ਅਸੀਂ 322 ਅਸੀਂ ਕਰ ਲੈਂਦੇ ਹਾਂ। ਉਹ ਕਹਿੰਦਾ ਠੀਕ ਹੈ, ਲੋਕਾਂ ਨੂੰ ਕਿਹੜਾ ਪਤਾ ਲੱਗਦਾ, ਚਲੋ ਚੱਲ ਲੈਣ ਦਿਓ। ਤੁਸੀਂ ਕਿਹੜਾ ਕਿਸੇ ਟੋਲ ਪਲਾਜ਼ੇ ਨੂੰ ਪੁੱਛਦੇ ਹੋ ਵੀ ਭਾਈ ਕਿੰਨੀ ਤਰੀਕ ਤੱਕ ਹੋ ਤੁਸੀਂ? ਤੁਸੀਂ ਕਿਸੇ ਟੋਲ ਪਲਾਜ਼ੇ 'ਤੇ ਅੱਜ ਵੀ ਜਾਓਗੇ ਵਾਪਸ, ਕਿਸੇ ਟੋਲ ਪਲਾਜ਼ੇ 'ਤੇ ਰੇਟ ਲਿਸਟ ਪੜਿਓ, ਓਰੀਜਨਲ ਅੱਖਾਂ 'ਚ ਨਹੀਂ ਲਿਖੀ ਹੋਈ, ਉੱਤੇ ਪਰਚੀਆਂ ਲੱਗੀਆਂ ਹੋਈਆਂ ਨੇ, ਘਟਾਉਣ ਵਾਸਤੇ ਪਰਚੀ ਲਈ ਨਹੀਂ ਹੋਣੀ ਵੀ ਘੱਟ ਗਿਆ ਹੁਣ ਇਹ, 5 ਰੁਪਏ ਵੱਧ ਗਿਆ, ਆਪਾਂ ਵੱਧ ਗਿਆ, ਚਲੋ ਭਾਈ ਪਰ 85 ਲੈ ਲਾ। ਸੋ ਆਪਾਂ ਥੋੜ੍ਹਾ ਜਿਹਾ ਨਾ, ਮੈਂ ਉਹਨਾਂ ਨੂੰ ਕਿਹਾ ਕਿ ਆਪਣੇ ਆਪਣੇ ਐਕਸਪਾਇਰੀ ਡੇਟ ਸਾਰੀਆਂ ਲਿਖੋ ਉੱਥੇ। ਸੋ ਮੇਰੇ ਵੱਲੋਂ, ਮੇਰੀ ਸਰਕਾਰ ਵੱਲੋਂ ਕੋਈ ਸਿਫਾਰਿਸ਼ ਨਹੀਂ, ਕੋਈ ਰਿਸ਼ਵਤ ਨਹੀਂ, ਬਕਾਇਦਾ ਤੌਰ 'ਤੇ ਪੇਪਰ ਮੈਰਿਟ ਦੇ ਆਧਾਰ 'ਤੇ ਦਿਓ, ਗਰੀਬ ਦਾ ਬੱਚਾ ਚਾਹੇ ਜੋ ਮਰਜ਼ੀ ਹੈ, ਜਿਹੜਾ ਮੈਰਿਟ 'ਚ ਆਊਗਾ ਉਹਨੂੰ ਨੌਕਰੀ ਮਿਲ ਜੂਗੀ। ਅਸੀਂ ਅਨਾਊਂਸ ਕੀਤਾ ਕਿ ਪੰਜਾਬ ਪੁਲਿਸ ਦੇ ਵਿੱਚ ਹਰ ਸਾਲ 1800 ਕਾਂਸਟੇਬਲ ਅਤੇ 300 ਸਬ ਇੰਸਪੈਕਟਰ ਰੱਖੇ ਜਾਣਗੇ। ਉਹਨਾਂ ਦਾ ਸਾਰਾ ਅਸੀਂ ਅਗਲੇ 2-3 ਸਾਲ ਦਾ ਡਾਟਾ ਵੀ ਜਾਰੀ ਕਰਤਾ, ਪੂਰਾ ਨੋਟੀਫਿਕੇਸ਼ਨ ਕਿ ਕਦੋਂ ਹੋਣਗੇ। ਜਨਵਰੀ 'ਚ ਨੋਟੀਫਿਕੇਸ਼ਨ ਹੋਊਗਾ, ਮਈ ਅਤੇ ਜੂਨ 'ਚ ਲਿਖਤੀ ਪੇਪਰ ਹੋਊਗਾ, 15 ਸਤੰਬਰ ਤੋਂ 30 ਸਤੰਬਰ ਤੱਕ ਫਿਜੀਕਲ ਟੈਸਟ ਹੋਊਗਾ, ਕਰ ਲਓ ਤਿਆਰੀ ਹੋਣੇ ਤੋਂ। ਔਰ ਰੱਬ ਨਾ ਕਰੇ ਨਹੀਂ ਚੁਣੇ ਗਏ, ਅਗਲੀ ਅਟੈਂਪਟ ਦੇਵਾਂਗੇ ਤੁਹਾਨੂੰ, ਜਿਵੇਂ IAS IPS 'ਚ ਮਿਲਦੀ ਹੈ, ਅਗਲੀ ਅਟੈਂਪਟ 'ਚ ਤਿਆਰੀ ਕਰ ਲਓ। ਸੋ ਕਰਦੇ ਤਾਂ ਪਹਿਲਾਂ ਵੀ ਸੀ, 2021-22 ਰਿਟਾਇਰ ਹੋ ਜਾਂਦੇ ਇਸ ਸਾਲ 'ਚ, ਕਰਦੇ ਸੀ ਪਹਿਲਾਂ ਭਰਤੀ, ਪਰ 1.5 ਮਹੀਨਾ ਪਹਿਲਾਂ ਦੱਸਦੇ ਸੀ ਪੰਜਾਬ ਪੁਲਿਸ 'ਚ ਭਰਤੀ ਖੁੱਲ੍ਹੀ ਹੈ,
ਡੇਢ ਮਹੀਨੇ ਬਾਅਦ ਉਹ ਨੌਜਵਾਨ ਮੁੰਡੇ ਕਹਿੰਦੇ ਯਾਰ ਥੋੜ੍ਹਾ ਜਿਹਾ ਪਹਿਲਾਂ ਪਤਾ ਹੁੰਦਾ ਤਿਆਰੀ ਕਰ ਲੈਂਦੇ ਹੁਣ ਅਸੀਂ ਪਹਿਲਾਂ ਦੱਸਤਾ ਉਹਨਾਂ ਨੂੰ ਅਤੇ ਉਹ ਜਿਹੜੇ ਰੱਖਦੇ ਸੀ ਉਹਨਾਂ 'ਚ ਵੀ ਬਹੁਤ ਕੁਛ ਸੀਗਾ ਇਹ ਇੱਦਾਂ ਭੂਆ ਦਾ ਮੁੰਡਾ 1 ਇੰਚ ਕੱਦ ਵਧਾ ਤੂੰ ਕੱਦ ਹੀ ਵਧਾ ਦਿੰਦੇ ਲੈ ਦੱਸੋ 1 ਇੰਚ ਜਿਹੜਾ ਰੱਬ ਦੇ ਹੱਥ 'ਚ ਹੈ ਮਤਲਬ ਕੋਈ ਤਰੀਕਾ ਛੱਡਿਆ ਨਹੀਂ ਮਾਂ ਦੇ ਪੁੱਤਾਂ ਨੇ ਸੋ ਤੁਹਾਡੀ ਸਰਕਾਰ ਹੈ ਤੁਸੀਂ ਮੇਰੇ 'ਤੇ ਵਿਸ਼ਵਾਸ ਕੀਤਾ ਮੈਨੂੰ ਲੱਗਦਾ ਮੈਂ ਜੇ 7 ਜਨਮ ਵੀ ਲਵਾਂ ਅਤੇ ਹਰ ਜਨਮ 'ਚ ਹਰ ਸਾਹ ਬਾਅਦ ਤੁਹਾਡਾ ਧੰਨਵਾਦ ਕਰੀ ਜਾਵਾਂ ਤਾਂ ਵੀ ਮੈਂ ਤੁਹਾਨੂੰ ਧੰਨਵਾਦ ਨਹੀਂ ਕਰਦਾ ਜਿੱਡਾ ਵਿਸ਼ਵਾਸ ਤੁਸੀਂ ਮੇਰੇ 'ਤੇ ਕੀਤਾ ਵੱਡੇ ਵੱਡੇ ਘਾਗ ਵੱਡੇ ਵੱਡੇ ਦਿੱਗਜ ਜਿਹੜੇ ਕਹਿੰਦੇ ਸੀ ਅਸੀਂ ਜ਼ਿੰਦਗੀ 'ਚ ਇੱਥੇ ਹੀ ਰਹਿਣਾ ਗੱਦੀਆਂ 'ਤੇ ਰਹਿਣਾ ਉਹਨਾਂ ਨੂੰ ਤੁਸੀਂ ਧਰਤੀ ਦਿਖਾਈ ਹੈ ਅਤੇ ਹੁਣ ਫਰਜ਼ ਮੇਰਾ ਬਣ ਇੱਕ ਹੋਰ ਗੱਲ ਹੈ ਕਿਉਂਕਿ ਜਦੋਂ ਵੀ ਕਿਸੇ ਸਿਸਟਮ ਨੂੰ ਤੁਸੀਂ ਬਦਲਣ ਦੀ ਕੋਸ਼ਿਸ਼ ਕਰੋਗੇ ਜਾਂ ਬਦਲਣ ਦੀ ਗੱਲ ਕਰੋਗੇ ਉਹ ਸਿਸਟਮ ਦੇ ਜਿਹੜੇ ਬੈਨੀਫਿਸ਼ਰੀ ਹੁੰਦੇ ਨੇ ਜਿਹੜੇ ਉਹ ਸਿਸਟਮ ਤੋਂ ਲਾਭ ਲੈਂਦੇ ਨੇ ਉਹ ਹਮੇਸ਼ਾ ਬਾਊਂਸ ਬੈਕ ਕਰਦੇ ਨੇ ਇਸ ਕਰਕੇ ਇਹਨਾਂ ਤੋਂ ਹੁਣ ਬਰਦਾਸ਼ਤ ਨਹੀਂ ਹੋ ਰਿਹਾ ਦੋਨੇ ਪਾਰਟੀਆਂ ਤੋਂ ਵੀ ਯਾਰ ਆਮ ਘਰਾਂ ਦਾ ਮੁੰਡਾ ਭਗਵੰਤ ਮਾਨ ਕਿਉਂ ਬਹਿ ਗਿਆ ਇੱਥੇ ਕੁਰਸੀ 'ਤੇ ਇਹਨੇ ਸਾਡੇ ਵਾਲੇ ਘਰ ਕਿਉਂ ਖੋਲ੍ਹੇ ਇਹ ਤਾਂ ਸਾਡੇ ਧੀਆਂ ਪੁੱਤਾਂ ਕੋਲ ਹੁੰਦੇ ਜਿਹਨਾਂ 'ਚ ਇਹ ਬਹਿ ਗਿਆ MLA ਤੱਕ ਠੀਕ ਆ ਚਲੋ ਆਹ ਤਹਾਂ ਵਾਲੀ ਕੁਰਸੀ ਲੈ ਗਿਆ ਤਾਂ ਕਰਕੇ ਹੁਣ ਚਾਹੇ ਉਹਨਾਂ ਨੂੰ ਪਾਰਲੀਮੈਂਟ 'ਚ ਮੌਕਾ ਮਿਲੇ ਚਾਹੇ ਉਹਨਾਂ ਨੂੰ ਅੱਖਾਂ ਦੇ ਕੈਂਪ 'ਤੇ ਚਾਹੇ ਖੂਨਦਾਨ ਕੈਂਪ 'ਤੇ ਚਾਹੇ ਅਖੰਡ ਪਾਠ ਸਾਹਿਬ ਦੇ ਭੋਗ 'ਤੇ ਚਾਹੇ ਜਗਰਾਤੇ 'ਤੇ ਮੈਨੂੰ ਪੈ ਨਿਕਲਦੇ ਆ ਬਸ ਐਂ ਲੱਗਦਾ ਜਿਵੇਂ ਮਤਲਬ ਸਾਰਾ ਕੁਛ ਹੀ ਵਿਗੜਿਆ ਜਿੰਨਾ ਸਮਾਂ ਮੈਂ ਕਪਾਲਾ ਕਰਕੇ ਆਇਆ ਮੈਂ ਤੁਸੀਂ ਦੁੱਧ ਸੁਣ ਲਿਓ ਜਿਹੜਾ ਮਰਜ਼ੀ ਇਹ ਉਹੀ ਨੇ ਜਿਹੜੇ ਕਹਿੰਦੇ ਸੀ ਬਣਦੀ ਨਹੀਂ ਸਰਕਾਰ ਫਿਰ ਕਹਿੰਦੇ ਸਰਕਾਰ ਬਣ ਗਈ ਚੱਲਦੀ ਨਹੀਂ ਚੱਲ ਗਈ ਬਿਜਲੀ ਨਹੀਂ ਕਰ ਸਕਦੇ ਫਿਰ ਜਿਰਿਓ ਕਰਤੀ ਹਜੇ 1000 ਰੁਪਇਆ ਮਹਿਲਾਵਾਂ ਦਾ ਨਹੀਂ ਦਿੱਤਾ ਇਹਨਾਂ ਨੇ ਉਹ ਵੀ ਅੱਗੇ ਆਉਣ ਵਾਲੇ 'ਚ ਕਰ ਲਾਂਗੇ ਠੀਕ ਹੈ ਨਾ ਫਿਰ ਕੋਈ ਨਾ ਕੋਈ ਨੁਕਸ ਨੌਕਰੀਆਂ ਦਿੱਤੀਆਂ ਗਈਆਂ ਧਰਨੇ ਹਜੇ ਚੱਕੇ ਨਹੀਂ ਕਿਸੇ ਮਹਾਰਾਜ ਤੁਹਾਡੇ ਰਾਜ ਵੇਲੇ ਤਾਂ ਧਰਨੇ ਸ਼ੁਰੂ ਹੋਏ ਤੁਹਾਡੇ ਰਾਜ ਵੇਲੇ ਗੈਂਗਸਟਰ ਬਣੇ ਅਸੀਂ ਤਾਂ ਫੜ ਰਹੇ ਹਾਂ ਉਹਨਾਂ ਨੂੰ ਅਸੀਂ ਕੋਈ ਮਾਫੀਆ ਨਹੀਂ ਬਣਾਇਆ ਅਸੀਂ ਰੇਤੇ ਦਾ ਮਾਫੀਆ ਨਹੀਂ ਬਣਾਇਆ ਅਸੀਂ ਬੱਸਾਂ ਦਾ ਮਾਫੀਆ ਨਹੀਂ ਬਣਾਇਆ ਅਸੀਂ ਹਰ ਗੱਲ 'ਤੇ ਕੋਈ ਮੇਰੇ ਪੁੱਤ ਭਤੀਜੇ ਜਾਂ ਮੇਰੇ ਤਾਏ ਦੇ ਘਰੋਂ ਕੋਈ ਪੈਸੇ ਨਹੀਂ ਫੜੇ ਜਾਂਦੇ 9-10 ਮਹੀਨੇ ਹੋ ਗਏ ਕਿਤੇ ਮੈਨੂੰ ਛੱਡਦੇ ਇਹ ਤਾਂ ਹਾਲੇ ਕਿਤੇ ਉਹ ਤਾਂ ਐਂ ਲੱਗੀ ਹੋਈ ਅੱਖ ਬਾਜ ਮੇਰੇ 'ਤੇ ਛੱਡ ਦਿੰਦੇ ਮੈਨੂੰ ਅਜੇ ਤੱਕ ਇਹ ਤਾਂ ਊਂ ਬਿਨਾਂ ਉਸ ਤੋਂ ਗੱਲ ਤੋਂ ਚੱਕ ਕੇ ਅੰਦਰ ਮਾਰਦੇ ਆ ਸੋ ਇਸ ਕਰਕੇ ਇਸ ਗੱਲ 'ਤੇ ਤੁਸੀਂ ਬਿਲਕੁਲ ਯਕੀਨ ਰੱਖਿਓ ਉਹ ਮੇਰਾ ਯਕੀਨ ਤੁਹਾਡੇ ਕਰਕੇ ਤੁਹਾਡੇ ਵਿਸ਼ਵਾਸ ਕਰਕੇ ਮੇਰਾ ਯਕੀਨ ਵੱਧਦਾ ਕਿ ਕੋਈ ਗੱਲ ਨਹੀਂ ਜੋ ਮਰਜ਼ੀ ਕਰ ਲਓ ਲੋਕ ਮੇਰੇ ਨਾਲ ਨੇ ਜਿੰਨਾ ਚਿਰ ਲੋਕ ਮੇਰੇ ਨਾਲ ਨੇ ਮੈਂ ਲੋਕਾਂ ਦੇ ਹੱਕ 'ਚ ਰਹੂੰਗਾ ਥੋੜ੍ਹੀਆਂ ਬਹੁਤ ਕਮੀਆਂ ਰਹਿੰਦੀਆਂ ਹੋਣਗੀਆਂ ਇਨਸਾਨ ਆ ਗਲਤੀ ਦੇ ਪੁਤਲੇ ਆ ਜਿਹਨੇ ਕੋਈ ਗਲਤੀ ਨਹੀਂ ਕੀਤੀ ਤਾਂ ਮੈਂ ਫਿਰ ਉਹਨੂੰ ਕੋਈ ਕੰਮ ਵੀ ਨਹੀਂ ਕੀਤਾ ਕੰਮ ਦੌਰਾਨ ਗਲਤੀਆਂ ਹੋ ਜਾਂਦੀਆਂ ਨੇ ਸੁਧਾਰ ਲਾਂਗੇ ਪੁਰਾਣੇ ਕਾਗਜ਼ ਪਏ ਨੇ ਕਈ ਵਾਰੀ ਹਾਈ ਕੋਰਟ ਸੁਪਰੀਮ ਕੋਰਟ ਵਿੱਚ ਆ ਜਾਂਦੀ ਹੈ ਕੋਸ਼ਿਸ਼ ਕਰਦੇ ਹਾਂ ਕਿ ਫੈਸਲੇ ਵਧੀਆ ਕਰਵਾ ਕੇ ਵੱਡੇ ਜੱਜ ਵਕੀਲ ਭੇਜ ਕੇ ਫੈਸਲਾ ਲੋਕਾਂ ਦੇ ਹੱਕ 'ਚ ਕਰਾ ਕੇ ਲੋਕਾਂ ਨੂੰ ਉਹਦਾ ਬਣਦਾ ਹੱਕ ਦੇਈਏ ਨਹੀਂ ਤਾਂ ਹੁਣ ਮੈਂ 25,000 ਨੌਕਰੀ ਹੋਰ ਦੇਣੀ ਹੈ ਜੀ ਮੈਂ ਬੁਲਾ ਲੈਣਾ 25,000 ਨੂੰ ਮੈਂ ਨਿਯੁਕਤੀ ਪੱਤਰ ਦੇ ਦਿੰਦਾ ਪਰ ਨਿਯੁਕਤੀ ਪੱਤਰ ਲੈ ਕੇ ਉਹ ਆਪਦੇ ਦਫ਼ਤਰਾਂ 'ਚ ਜਾਣਗੇ ਪਹਿਲਾਂ ਅਦਾਲਤ ਬੁਲਾਊ ਉਹਨਾਂ ਨੂੰ ਵਕੀਲ ਕਰਦੇ ਫਿਰਦੇ ਹੋਣਗੇ ਮੈਂ ਕਹਿੰਦਾ ਤੁਸੀਂ ਵਕੀਲ ਅਸੀਂ ਕਰਕੇ ਰਸਤਾ ਕਲੀਅਰ ਕਰਕੇ ਤੁਹਾਨੂੰ ਅਸੀਂ ਨੌਕਰੀਆਂ ਵੰਡੀ ਜਾਵਾਂਗੇ ਆਹ ਮੇਰੀ ਸੋਚ ਹੈ ਬਜਟ ਜਿਹੜਾ ਉਹਨੂੰ ਐਜੂਕੇਸ਼ਨ ਵਾਸਤੇ ਬਜਟ ਰੱਖਣਾ ਹੈਲਥ ਵਾਸਤੇ ਮੁਹੱਲਾ ਕਲੀਨਿਕ ਬਣਨੇ 100 ਬਣ ਗਏ 26 ਜਨਵਰੀ ਤੱਕ 350 ਹੋਰ ਤਿਆਰ ਹੈ 31 ਮਾਰਚ ਤੱਕ 750 ਹੋ ਜਾਊਗਾ 750 ਅਤੇ ਮੈਡੀਕਲ ਕਾਲਜਾਂ ਦੇ ਉਦਘਾਟਨ ਕਰਤੇ 3 ਦੇ ਔਰ ਇਹੋ ਜਿਹੇ ਬਣਨਗੇ ਜਿਹੜੇ 2024 ਵਾਸਤੇ ਨਹੀਂ 2040 ਵਾਸਤੇ ਅੱਗੇ ਵਾਲੀ ਸੋਚ ਰੱਖਣੀ ਹੈ ਇਹਨਾਂ ਵਾਂਗੂ ਨਹੀਂ ਹੈਗਾ 4 ਕਿੱਟਾਂ ਲਾਤੀਆਂ ਕਾਲਜ ਬਣ ਗਏ ਜੀ ਸੋ ਇਸ ਕਰਕੇ ਕੋਈ ਫੀਲਡ ਹੋਵੇ ਮੈਡੀਕਲ ਦਾ ਫੀਲਡ ਹੋਵੇ ਚਾਹੇ ਉਹ ਸ਼ਹਿਰੀ ਫੀਲਡ ਹੋਵੇ ਪੇਂਡੂ ਫੀਲਡ ਹੋਵੇ ਖੇਤ ਮਜ਼ਦੂਰਾਂ ਦੀ ਗੱਲ ਹੋਵੇ ਕੰਸਟਰਕਸ਼ਨ ਮਜ਼ਦੂਰਾਂ ਦੀ ਗੱਲ ਹੋਵੇ ਸਰਕਾਰ ਕੋਲ ਜਿੰਨਾ ਪੈਸਾ ਪਿਆ ਅਸੀਂ ਉਹਨੂੰ ਖਰਚਣ ਦੀ ਕਰਦੇ ਹਾਂ ਕਿ ਖਰਚ ਕੇ ਫਿਰ ਸੈਂਟਰ ਕੋਲ ਜਾਈਏ ਵੀ ਹੈ ਨਹੀਂ ਸਾਡੇ ਕੋਲ ਤਾਂ ਹੁਣ ਸਾਨੂੰ ਤਾਂ ਦਿਓ ਹੋਰ ਇਹ ਕੀ ਕਰਦੇ ਸੀ ਕਈ ਸਕੀਮਾਂ ਨੇ 90-10 ਤੇ ਹੈ ਕਈ 80-20 ਤੇ ਵੀ ਨੇ
कि 90% पैसा पाऊगा सेंटर, 10% आप पाने अपने वाला 10% नहीं पाते करके 90 वापस चले जाए, अपने वाले 20 रुपये नहीं पाते 80% वापस चले जाए। जे मैं तुम्हें दसा अंदरली इन्हों हैरान रह जाओगे कि किमें लुटते रहे। तुम देखो असं तो अजे कुछ किया भी नहीं, कह ही अजे विजिलेंस भी जांच करूगी, एक मंत्री करोड़ रुपये का वादा करके 50 लाख रुपये एडवांस लेके विजिलेंस वालों को आ गया। वो मैं कहते जी केस रोकण के सिलसिले दिता है, मैं हूँ पाओ फिर केस, केस किया तलाशी ली, घर तो चलो महिला वर्ग है ही नहीं सारे दे तलाशी ली, घर चो एक ऐसी चीज़ मिली जिद बारे सोच नहीं सकते आप, जिद बारे सोच के लूं कंडे खड़े हुए, नोट गिनने वाली मशीन घर चो मिली जनाब, बैंक च होंदिया ने नोट गिनने वाली मशीन, घरें किसी घरें नोट गिनने वाली मशीन होगी जी, फिर उसे तो होगी ना जिसे अब्बर का पैसा आता है, मतलब सारा टब्बर थक गया नोट गिन के, उन्होंने कहता भाई आप मशीन मंगा लो सातों गिने जाते हूँ हाई होगा, फिर वो मशीन का लाते लेंगे उत्ते नोट गिनने वाली मशीन आपके घर रखी बैठे ने, कहते हैं पंजाब में अभी तरक्की करावे, ऐसे करके मेरे ते लगते हैं कि मैं नोट मशीन नहीं गिणता, मैं लोगों दी जेबां च पाई जाना नोट भी तुसी गिण लगो। बिजली बिजली का बिल माफ होया 87% जीरो बिल आ गए, 2-2, 3-3 हज़ार तो बचा, ठीक है जी, मोहल्ला क्लीनिक है उत्थे दवाई ले ली, कोई पैसा नहीं लग्या, ठीक है ना, ऐ फायदा होना शुरू होया है, हजे आने वाली स्कीमां च बहुत सारा फायदा होना शुरू होगा। पहली बार तब खजाने चो पब्लिक वालों मूँह खुलिया, नहीं तो खजाना खाली, मैं क्या जो है ही खाली उन्होंने खजाना क्यों कहने पीपा कहो, उन्होंने फिर खाली तो पीपा होंगे, खजाना तो होंगे जो कुछ हो भी उस। सो इस करके ये मैं तो बहुत दुखी ने, क्योंकि मैं एक तो लुका नहीं, मैं गल दस देना सारी, ये एक दूजे तो लुका रहे ने, ठीक है ना। सो जे थानू लगता कि हाँ साढ़े वर्ग यार ये आम लोगों बारे गल करते हैं, यार नौकरियां साढ़े जवाकों देन नू फिरदे आ, साढ़े बजुर्गों का इलाज कराने फिरदे आ, साढ़े रोज़मर्रा की जिंदगी के खर्चे घटा के साड़ी आमदन बधाने फिरदे आ, तो एक बार ताड़ियां मार के साडा सारी टीम का स्वागत करदा, बहुत बहुत धन्यवाद। लोगों को अक्सर कहते सुना है जिंदा रहे तो फिर मिलेंगे, लोगों को अक्सर कहते सुना है जिंदा रहे तो फिर मिलेंगे, लेकिन इस पंजाबी दिल ने कहा है मिलते रहे तो जिंदा रहेंगे। थैंक यू वेरी मच, धन्यवाद मुख्यमंत्री साहब जिन्होंने हुणे थोड़े नाल पंजाब नू मुड़ रंगला पंजाब बनाउण दा अपना सुपने दे साकार करन दी दिशा विच चुके गए कदम सांझे कीते ने जी, हुण मौका है जिस लई अज असीं इकत्र होए आ नियुक्ति पत्र वंडण दा। मुख्यमंत्री साहब अज 25 उम्मीदवारां नू नियुक्ति पत्र वंडणगे जी, उम्मीदवारां नू बेनती है कि वो जो मैं नाम बोलांगा जी उस हिसाब नाल उसी सीकुएंस च आउंदे जाओ। सब तो पहला गगनजोत कौर डिप्टी सीईओ दे अहुदे लई गगनजोत कौर सीएम साहब तो नियुक्ति पत्र प्राप्त करते हुए, उस तो बाद जसप्रीत कौर सीनियर एओ, उस तो बाद रॉबिन सैनी सीनियर एओ, उस तो बाद गौरव गुप्ता एओ, पीटर पाल सिंह डबल ओ, शगुन गुप्ता असिस्टेंट अकाउंटेंट, तरनवीर सिंह बालू जी असिस्टेंट अकाउंटेंट, तो राजवीर कौर असिस्टेंट अकाउंटेंट, मनीष कुमार असिस्टेंट अकाउंटेंट, सचिन अरोड़ा जी असिस्टेंट अकाउंटेंट, हरदीप सिंह, सचिन अरोड़ा हरदीप सिंह, हरदीप सिंह तो अगे रजनी जी तैयार रहन जी, रजनी तो ऋषभ मल्होत्रा एएसओ, जसकरण सिंह एएफओ,
इस तो बाद जी रितिका नेजा AFO जसकरण सिंह रितिका नेजा रितिका नेजा तो बाद जी रणजीत सिंह रितिका नेजा जी सीएम साहब तो नियुक्ति पत्र हासिल करते हुए जी उस तो बाद रणजीत सिंह रणजीत सिंह AFO गुरदीप कंबोज सेल्समैन रणजीत सिंह तैयार रहन जी सेल्समैन करमजीत सिंह पवन कुमार प्रदीप सेल्समैन दे ओदे लई सीएम साहब तो नियुक्ति पत्र हासिल कर दे जी उस तो बाद गुरप्रीत सिंह अरुण सिंह संदीप शर्मा ते लास्ट गुरमीत सिंह दे बिहाफ ते उन्हां दी पत्नी गुरदीप सिंह दे बिहाफ ते उन्हां दी पत्नी नियुक्ति पत्र हासिल कर दी होई जी मुबारक सारयां नूं बहुत बहुत हुण वख-वख शख्सियतां वल्लों मुख्यमंत्री भगवंत मान जी का सन्मान किया जाएगा जी वधीक मुख सकत्तर श्री अनुराग अग्रवाल जी चेयरमैन अमनदीप सिंह मोही जी और MD रामवीर जी मुख्यमंत्री साहब का सन्मान करेंगे जी वख-वख शख्सियतां वल्लों मुख्यमंत्री भगवंत मान जी का सन्मान किया जा रहा जी वधीक मुख सकत्तर अनुराग अग्रवाल जी चेयरमैन मार्कफैड अमनदीप सिंह मोही और MD मार्कफैड रामवीर जी मुख्यमंत्री साहब का सन्मान करते हुए जी ताड़ियां मार दे जोरदार हुण वेला है जी Thank you.